किस्मत च विश्वास करने वाले, एक होंदा किस्मत नूं ठोकर ते तर के कर्म करने वाले। सो मैनूं लगदा परसनली मैं कर्म च विश्वास करदा, तो मैं लगता कि दिन रात जो तुम काम करोगे ना फल आप ही मिल जाता है। देखो मेहनत तो रिक्शे वाला भी बहुत करता है, उन्होंने ख्वाहिशा नहीं पूरी होंगे, ये कर्म बहुत करना पैना अपन, किस्मत कली कुछ नहीं करती। यार मैं तो आप ही बहुत करता है, कदे अज तक किन्ने, चलो आजादी तो बाद की गल करिए, पहला तो मर्जी नहीं चलती, पहला गोरियां की मर्जी चलती थी, पहला राजे की चलती थी, डेमोक्रेसी है नहीं सी। आजादी तो बाद तुम दसो भी कोई गाना फैना तो बनया अज तक? हाँ फिर क्या, फैन प्यार करेंगे ना, फिर मेरा प्यार तो उन्होंने हैगा ना, कि मैं स्पेशल गाने उन्होंने गा रहे हैं, एक दो और तैयार पाया वो भी गा देने। अच्छा, दो एक दो गाने हो रहेगा जी? नो, दो 100 बना देने आप। आमद मैनू होंगी नहीं याद, मैं तेन कई चीज़ा टोकूंगा, तू किताबा पढ़ लैंदा मैं लगती है, माड़ी मोटी पढ़ देना, मेरी प्रैक्टिस है। मैं साइंटिफिक युग जिहड़ा जीव रहा तो मैं विज्ञान च विश्वास करदा, तेरे लिए पूजा का स्थल कोई भी हो सकता है, मेरे लिए तो पूजा लायक मोबाइल भी हैगा मैं जिद जो मेरे दोस्तों मेरे टब्बर मिला, तो मैं लगता मैं प्रैक्टिस नहीं कर ली, मेरे लिए कोई माहौल नहीं चाहिए, मैं भीड़ चाहिए है, मैं साइकिल चाहिए, मेरा दिमाग 24 घंटे चलता ऑन है, मैं रिएक्ट करदा किसी चीज़ में, देखूंगा किसी ने धक्का हो रहा मैं रिएक्ट करदा, मेरा गाँव अंदर चलता, मैंने तो कापी किताब भी कई बार नहीं लौट पैंती, मैं तो मोबाइल से उन्होंने मारदा चाके 2 मिनट बना लेना होना। अच्छा। मेरा मोबाइल भरया होना, इतों जाता जाता भी 2-4 मैं बिच गुणगुना दूंगा गाने। मैं पहला भी दस के हटा कि जो हूँ तुम खबर तुम मान लो पत्रकार हो, तुम किसी भी ज थोड़ा कोई कोई घटना वापरती है तुम उन्हों खबर के रूप से देखोगे, मैं संगीत के रूप से देखता, बस किसी चीज़ च रम जाने ना, फिर मैं थोड़ी मजबूरी भी समझ सकता, मैं यदी पेन भी लिख सकता, क्योंकि सारे वाक्य मेरे नाल नहीं हो सकते, मैं दुनिया के वाक्य भी देखता, किसी चीज़ को रिएक्ट करना फास्ट। देखो जी जी मैं लिखत सीखी है ना, वो प्लेबैक सीखी सी, कि मैं पहला मैं फिल्मी म्यूजिक जो छोटा सी मैंने होंदा सी मैं इदा कम करना, बट क्योंकि जो तक मैं फिल्मी म्यूजिक करने की सोची उदों तक दौर बदल गए, आइटम सोंग बन लग गए, मैं जो अपने आप को प्रिपेयर किया सिचुएशन नाल करया, भी मान लो तुम मैं एक डायलाग सुनाया कि हीरो हीरोइन कहता कि अज तो बाद अपने राह अलग है, इतने एक गाना चाहिए, मैं इदा लिखना सीखा अपने आप लिए, तो मैं उत्थे गाना लिखूंगा। सो इस करके मेरी तैयारी बहुत है इदा लिखण की, नहीं जो गीत लिखण वाले लेखक जे संगीत गीत लिखते आधारण देता है, कि किसी ने रोकया थोड़ी सी उन्होंने लिखना चाहिए सी, मैं गीत लिखदा मैं गाँवना भी है, मैं उन्होंने अरेंज भी आप ही करदा, मैं उन्होंने टैक्नीकली जो टैक्नीशियन भी मैं आप ही हाँ, मैं किन्ने काम करदा, बट उसके बावजूद भी मैं 2-4 किताबा लिख रहा है जिड़िया थोड़ा अगौ भविख च मिलनगियाँ, ये तो मेरी समर्था है। जो तुम जिंदगी कदम दर कदम नापते चले जाने ना, कि अज का एक दिन गया 2019 मतलब आह नवंबर आने वाला है, फिर 2020 जो तुम इस गेड़ में गिन लग जाओ ना, फिर थोड़ी बहुत स्पीड हो जाती काम की, कि मैं यार बहुत चीज़ा कर लवा, मैं होर स्पीड फड़ा ताकि मैं बहुत चीज़ा करा अपनी जिंदगी। कल ही भाजी मैं उन्होंने मोहर लवा के वकील साहब तो इन्होंने मतलब एडी की डेयरी है मोटी, तो मैं लगती है भी वह जिथे रांझा जो उत्थे पहुँच जाता है, तो पहली बार उन्होंने इश्क की खबर होंगी है पिंड, उत्थे तक मैं इन्होंने दिती है, अजय मैं लिखता मैं अगे तक लिया डोली चढ़ाने तक भी लिख लिया, तो उस बाद उन्होंने जोड़े खत देखो की है कि मैं वारस उन्होंने बहुत पढ़िया है ना, मैं होर भी बहुत लोगों ने पढ़िया, पर जो किस्सा लिखते फिर थोड़ा नज़रिया होंगे, तो मैं जो मैं किस्सा लिख रहा ठेठ पंजाबी है, बट वो स्क्रीन प्ले थोड़ा डिफरेंट है, मैं पढ़िया इन्होंने महान लोग क्योंकि मैं कि किस्सा सुनया उदो इन्हों तो ही सुने, बट जो मेरा रंग होर है मसलन जिदा उस जमाने ਹੁੰਦਾ ਸੀ ਵੀ ਪੀਰ ਨੇ ਮਦਦ ਕਰੀ ਕੋਈ ਅਸਮਾਨੀ ਤਾਕਤ ਆ ਗਈ, ਪਰ ਮੇਰੇ ਕਿਸੇ 'ਚ ਇਸ ਤਰ੍ਹਾਂ ਦੇ ਚੰਬੇ ਨਹੀਂ ਹੈਗੇ, ਮੈਂ ਇਹ ਚੀਜ਼ਾਂ ਨਹੀਂ ਰੱਖੀਆਂ, ਮੇਰੇ ਵੱਲ 'ਚ ਸਿੱਧੀ ਸਾਦਗੀ ਹੈ। ਮਸਲਨ ਜਿੱਦਾਂ ਹੀਰ ਹੈ, ਹੀਰ ਆਪਦੇ ਜਦੋਂ ਸਹੁਰੇ ਚਲੇ ਜਾਂਦੀ ਹੈ ਤਾਂ ਉਹ ਇੱਕ ਲੇਡੀ ਨੂੰ ਖੱਤ ਦਿੰਦੀ ਹੈ ਜਿਹੜੀ ਨੇ ਉਹਦੇ ਸਿਆਲਾਂ 'ਚ ਆਉਣਾ। ਅੱਛਾ, ਬਟ ਮੈਂ ਉਹ ਸਕਰੀਨ ਪਲੇ ਨਹੀਂ ਰੱਖਿਆ, ਕਿਉਂਕਿ ਅਚਾਨਕ ਇੱਕ ਲੇਡੀ ਕਿੱਦਾਂ ਖੜੀ ਕਰਦੀ ਹੈ ਆਪਾਂ ਅਗਲੇ ਅੰਤਰੇ 'ਚ, ਹੁਣ ਤਾਂ ਵਿਆਹ ਹੋ ਗਿਆ, ਅਚਾਨਕ ਲੇਡੀ ਉਹ ਅਚਾਨਕ ਉਹ ਸਿਆਲਾਂ 'ਚ ਆਉਣੀ, ਉਹ ਹੀਰ ਨੂੰ ਕਿਉਂ ਪੁੱਛ ਰਹੀ ਹੈ ਵੀ ਮੈਂ ਤੇਰੇ ਪਿੰਡ ਚੱਲੀ ਹਾਂ ਕੋਈ ਸੁੱਖ ਸੁਨੇਹਾ ਦੇਣਾ, ਅਚਾਨਕ ਹੀ ਕਿਉਂ ਆ ਗਈ ਉਸ ਪਿੰਡ 'ਚ,
ਜਦਕਿ ਪਹਿਲਾਂ ਹੈ ਨਹੀਂ ਸੀ, ਪਹਿਲਾਂ ਪੂਰੇ ਕਿਸੇ ਜ਼ਿਕਰ ਨਹੀਂ ਹੈ ਨਾ। ਸੋ ਮੈਂ ਹੋਰ ਤਰ੍ਹਾਂ ਬਰੀਕੀ 'ਚ ਸੋਚਦਾ ਸਕਰੀਨ ਪਲੇ। ਸੋ ਮੈਨੂੰ ਲੱਗਿਆ ਮੈਂ ਉੱਥੇ ਕਬੂਤਰ ਯੂਜ਼ ਕਰਾਂ। ਅੱਛਾ, ਕੀ ਬਾਤ ਹੈ। ਕਿਉਂਕਿ ਮੇਰਾ ਖੱਤ ਜਦੋਂ ਹੀਰ ਬਰਾਗ 'ਚ ਬੈਠੀਆ ਤਾਂ ਉਹ ਕਿਸੇ ਤਰੀਕੇ, ਜਾਂ ਜਦੋਂ ਸਾਡੇ ਨਾ ਪੁਰਾਣੇ ਜ਼ਮਾਨੇ 'ਚ ਇੱਕ ਪਿੰਡ ਦੀ ਲੇਡੀ ਜਿਹੜੀ ਹੁੰਦੀ ਸੀ ਜਿਹਨਾਂ ਨੂੰ ਆਪਾਂ ਰਾਜੇ ਕਹਿੰਦੇ ਸੀ, ਉਹ ਨਾਲ ਜਾਂਦੀ ਹੁੰਦੀ ਸੀ ਗੱਡੀ 'ਚ ਔਰਤ ਦੇ, ਇੱਕ ਨਾਲ ਭੇਜਦੇ ਸੀ ਨਾਲ। ਮੇਰਾ ਪਹਿਲਾ ਖੱਤ ਉਹਦੇ ਜ਼ਰੀਏ ਆਊਗਾ ਰਾਂਝੇ ਕੋਲ। ਨੈਣ ਕਹਿੰਦੇ ਸੀ, ਹਾਂ ਮੈਂ ਕਹਿਣਾ ਨਹੀਂ ਚਾਹੁੰਦਾ, ਕੱਲ੍ਹ ਨੂੰ ਪਤਾ ਲੱਗਿਆ ਤੁਸੀਂ ਕਹਿਣਾ ਤਾਂ ਸੂਚਕ ਅੰਕ ਯੂਜ਼ ਕਰ ਲਿਆ ਤੁਸੀਂ, ਹੁਣ ਪਰਚਾ ਤੇਰੇ 'ਤੇ ਹੋਊਗਾ ਮੇਰੇ 'ਤੇ ਨਹੀਂ ਹੋਊਗਾ, ਸੋਰੀ। ਖੱਤ ਤਾਂ ਉਹ ਲੇਡੀ ਲੈ ਕੇ ਆਊਗੀ ਜਦੋਂ ਵਾਪਸ ਆਜੂਗੀ ਪਿੰਡ ਵਾਪਸ ਉਹਦੇ 'ਚ ਨਾਲ, ਹੈ ਨਾ। ਤਾਂ ਜਾਂਦੀ ਸੀ ਜਾਂ ਨਹੀਂ, ਪਰ ਮੇਰੇ ਕਿਸੇ ਦਾ ਅੰਗ ਹੈ। ਫਿਰ ਹੁਣ ਦੂਜੀ ਵਾਰੀ ਰਾਂਝਾ ਫਿਰ ਕੀ ਕਰੂਗਾ, ਹੁਣ ਇਹਦੇ 'ਚ ਮੇਰੇ ਕੋਲ ਕਿੰਨੀਆਂ ਚੀਜ਼ਾਂ ਬਣ ਗਿਆ। ਪਹਿਲਾਂ ਰਾਂਝਾ ਇਹ ਸੋਚੂਗਾ ਵੀ ਹੁਣ ਖੱਤ ਕਿਵੇਂ ਭੇਜਾਂ, ਹੁਣ ਜਾਣ ਵਾਲਾ ਤਾਂ ਕੋਈ ਹੈ ਨਹੀਂ। ਫਿਰ ਉਹ ਕਿਸੇ ਹੋਰ ਦੋਸਤ ਮਿੱਤਰ ਨੂੰ ਜੋੜਦਾ ਨਾਲ, ਦੋ ਕਰੈਕਟਰ ਹੋ ਗਏ, ਦੋ ਪੇਜ ਬਣ ਗਏ। ਫਿਰ ਉਹ ਜਿਹੜਾ ਪੁਰਾਣਾ ਕਿੱਸਾ ਉਹਦੇ 'ਚ ਉਹ ਮੁੱਲਾਂ ਤੋਂ ਲਿਖਾਉਂਦਾ ਚਿੱਠੀ, ਪਰ ਮੈਨੂੰ ਲੱਗਦਾ ਕਿ ਥੋੜ੍ਹਾ ਚਿਰ ਰਾਂਝਾ ਵੀ ਸਕੂਲ 'ਚ ਗਿਆ, ਉਹ ਦੂਜਾ ਮੁੰਡਾ ਵੀ ਗਿਆ, ਉਹ ਜੋੜ ਤੋੜ ਕਰਕੇ ਲਿਖਦੇ ਆ, ਉਹ ਇੱਕ ਪੇਜ ਹੋਰ ਬਣ ਗਿਆ। ਫਿਰ ਉਹ ਕਬੂਤਰ ਨੂੰ ਦਾਣਾ ਪਾਉਂਦੇ ਆ, ਫਿਰ ਇੱਕ ਕਬੂਤਰ ਨਾਲ ਇੱਕ ਸਿਚੁਏਸ਼ਨ ਬਣ ਗਈ। ਫਿਰ ਉਹ ਕਬੂਤਰ ਦੇ ਪੈਰ ਨਾਲ ਬੰਨ ਕੇ ਉੱਥੇ ਪਹੁੰਚਾਉਂਦੇ, ਫਿਰ ਇੱਕ ਸਿਚੁਏਸ਼ਨ ਇਹ ਬਣ ਗਈ ਕਿ ਹੀਰ ਆਪਣੇ ਘਰੋਂ ਉਦਾਸੀ ਹੋਈ ਨਿਕਲਦੀ, ਅਚਾਨਕ ਕਬੂਤਰ ਦੇਖਦੀ ਹੈ ਤਾਂ ਉਹਦੇ ਪੈਰ 'ਚ ਇੱਕ ਚਿੱਠੀ ਹੈ। ਸੋ ਇੱਕ ਡਿਫਰੈਂਟ ਵਿਜ਼ਨ ਹੈ, ਮੈਂ ਇੱਦਾਂ ਲਿਖ ਰਿਹਾ। ਕਿਤਾਬਾਂ ਮੈਂ ਬਹੁਤ ਦਾ ਤਾਂ ਨਾਂ ਨਹੀਂ ਲੈਂਦਾ। ਦੇਖੋ ਤੁਹਾਡੇ ਗੀਤ ਜਿਹੜੇ ਚੈਨਲ ਵਾਲੇ ਅਕਸਰ ਰੌਲਾ ਪਾਉਂਦੇ, ਸੱਭਿਆਚਾਰ ਨੂੰ ਖੰਘ ਹੋ ਗਈ ਹੈ ਨਾ, ਅਕਸਰੇ ਪੈਂਦਾ, ਬੜਾ ਪਿੱਟ ਸਿਆਪਾ ਹੁੰਦਾ, ਹਰ ਬੰਦੇ ਨੂੰ ਖਤਰਾ। ਜੇ ਕੋਈ ਦਾਰੂ ਪੀ ਕੇ ਲਿਟਦਾ ਕਹਿੰਦੇ ਗੀਤਾਂ ਨੇ ਕੱਪਾ ਉਤਾ, ਠੇਕੇ ਮੂਹਰੇ ਤਾਂ ਕੋਈ ਜਾਂਦਾ। ਹੁਣ ਮੰਨ ਲਓ ਕਿ ਠੇਕੇ ਵਾਲਿਆਂ ਦਾਰੂ ਪਿਲਾ ਦਿੱਤੀ ਠੇਕੇ ਤੋਂ ਲੈ ਕੇ, ਤਾਂ ਤੁਹਾਡੇ ਪਿੰਡ ਵਾਲਿਆਂ ਨੂੰ ਇਹ ਕਰਨਾ ਚਾਹੀਦਾ ਵੀ ਠੇਕਾ ਤੋੜੋ, ਉਹ ਤਾਂ ਜ਼ਰੂਰਤ ਹੈ ਨਹੀਂ ਕਿ ਠੇਕੇਦਾਰ ਵੱਢਦਾ ਗਏ ਨੂੰ, ਗਾਉਣ ਵਾਲਾ ਗਰੀਬ ਆ ਤੁਸੀਂ ਚੜ੍ਹ ਜਾਓ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਫਰਕ ਪੈ ਜਾਂਦਾ। ਦੇਖੋ ਜਿੰਨੀਆਂ ਲਾਇਬ੍ਰੇਰੀ 'ਚ ਕਿਤਾਬਾਂ, ਇਹ ਬਰੂਦ ਹੈ, ਤੁਸੀਂ ਬਲਵੰਤ ਗਰਗੀ ਪੜ੍ਹ ਲਓ, ਤੁਸੀਂ ਰੇਖਾ ਚਿੱਤਰ ਛੱਡੋ, ਤੁਸੀਂ ਹੋਰ ਜਿੰਨੇ ਕੋਈ ਵੀ ਨਾਵਲ ਪੜ੍ਹ ਲਓ, ਜਦੋਂ ਉਹਨਾਂ ਦੇ ਉਹਦੇ 'ਚ ਮੁੰਡੇ ਅਤੇ ਕੁੜੀ ਦਾ ਮਿਲਣ ਦਿਖਾਇਆ ਜਾਂਦਾ, ਜਿਹੜੇ ਉਹ ਸ਼ਬਦ ਯੂਜ਼ ਕਰੇ ਜਾਂਦੇ, ਤੁਸੀਂ ਕਿਸੇ ਮਹਾਨ ਵਿਦ, ਮੈਂ ਨਾਂ ਨਹੀਂ ਲਊਂਗਾ ਕਿਉਂਕਿ ਸਾਰੇ ਸਤਿਕਾਰਤ ਹੈ, ਤੁਸੀਂ ਉਹ ਜਿਹੜੇ ਪੇਜ ਨੂੰ ਕੱਢ ਕੇ ਉਹਨੂੰ ਫੇਸਬੁੱਕ 'ਤੇ ਪਾ ਦਿਓ ਆਪਣੀ, ਉਹ ਕਿਸ ਤਰ੍ਹਾਂ ਦਾ ਦ੍ਰਿਸ਼ ਉੱਤੇ, ਫਿਰ ਗੀਤਾਂ 'ਤੇ ਗਾਜ ਗਿਰ ਜਾਂਦੀ ਹੈ। ਤੂੰ ਬਹੁਤ ਕਿਤਾਬਾਂ ਦਾ ਮੈਂ ਤਾਂ ਨਹੀਂ ਜ਼ਿਕਰ ਕਰਦਾ ਕਿ ਉਹ ਪੜ੍ਹਨ ਨੂੰ ਠੀਕ ਹੈ, ਤੁਹਾਡਾ ਆਪਣਾ ਇੰਟਰਸਟ ਹੁੰਦਾ, ਪਰ ਜੇ ਆਪਾਂ ਕੋਈ ਇੱਦਾਂ ਨਾ ਲੈਂਦਾ, ਕੱਲ੍ਹ ਨੂੰ ਅਗਲਾ ਕਹਿੰਦਾ ਇਹ ਤਾਂ ਇੱਦਾਂ ਦੀ ਸੀ ਯਾਰ ਤੁਸੀਂ ਨਾ ਲਿਆ, ਕਿਸੇ ਗੱਲ ਦਾ ਜ਼ਿਕਰ ਕਰਨਾ ਅੱਛਾ ਹੁੰਦਾ। ਤੁਹਾਡੀ ਆਪਣੀ ਜ਼ਿੰਦਗੀ ਹੈ, ਮੇਰੀ ਆਪਣੀ, ਅਸੀਂ ਆਜ਼ਾਦ ਮੁਲਕ 'ਚ ਰਹਿੰਦੇ ਹਾਂ। ਜੇ ਤੁਹਾਨੂੰ ਗਾਉਣ ਦਾ ਅਧਿਕਾਰ ਹੈ ਤਾਂ ਮੈਨੂੰ, ਮੈਂ ਜੇ ਨਹੀਂ ਸੁਣਨਾ ਚਾਹੁੰਦਾ ਇਸ ਓਕੇ, ਤੁਸੀਂ ਆਪਣਾ ਅਧਿਕਾਰ ਵਰਤ ਸਕਦੇ ਹੋ, ਬਿਲਕੁਲ, ਅਤੇ ਕਿਸੇ ਦੀ ਕੋਈ ਲੈਣਾ ਦੇਣਾ ਨਹੀਂ। ਔਰ ਆਪਾਂ ਜਿਹੜਾ ਫੇਸਬੁੱਕ 'ਤੇ ਚੱਲਦਾ ਪ੍ਰੋਪੋਗੰਡਾ, ਇੱਦਾਂ ਨਹੀਂ ਹੋਣਾ ਚਾਹੀਦਾ। ਇਹ ਤੁਹਾਨੂੰ ਪਤਾ ਕਾਨੂੰਨ ਬਹੁਤ ਗਹਿਰਾ, ਕਿਤੇ ਕਾਨੂੰਨ ਦੀਆਂ ਕਿਤਾਬਾਂ ਵੀ ਪੜ੍ਹੇ ਹੋਣ, ਹਰ ਚੀਜ਼ 'ਤੇ ਹੀ ਪਰਚਾ ਹੈ, ਅਤੇ ਜਿੱਦਣ ਕਿਤੇ ਲੋਕ ਸਾਰੇ ਸਿਆਣੇ ਹੋਣ ਲੱਗ ਗਏ ਤਾਂ ਪਰਚੇ ਇੰਨੇ ਹੋਏ ਨਾ, ਪੁਲਿਸ ਨੇ ਮਤਲਬ ਵਕਤ ਪਾ ਦੇਣਾ ਤੁਹਾਨੂੰ ਕੁੱਟ ਕੁੱਟ ਕੇ। ਇਸ ਕਰਕੇ ਮੈਨੂੰ ਲੱਗਦਾ ਕਿ ਅਜੇ ਤਾਂ ਬਹੁਤ ਸ਼ਬਦ ਕਈ ਵਾਰੀ ਕਲਾਕਾਰਾਂ ਲਈ ਵੀ ਭੱਦੇ ਯੂਜ਼ ਕਰੇ ਜਾਂਦੇ, ਤੁਸੀਂ ਕਾਨੂੰਨ ਇਹ ਵੀ ਨਹੀਂ ਕਰ ਸਕਦੇ। ਸ਼ਬਦ ਰਾਜ ਹੁੰਦੇ, ਲਿਖਤ ਬਹੁਤ ਜ਼ਰੂਰੀ ਹੈ। ਜਦੋਂ ਤੁਹਾਨੂੰ ਲਿਖਤ ਦੀ ਸਮਝ ਆ ਗਈ ਫਿਰ ਸਾਰਾ ਕੁਝ ਸਹੀ ਹੈ, ਤਰਜ਼ ਵੀ ਉਦੋਂ ਹੀ ਬਣਦੀ ਹੈ ਜਦੋਂ ਸ਼ਬਦ ਅੱਛੇ ਹੁੰਦੇ। ਅਤੇ ਬਾਕੀ ਸ਼ੌਕ ਹੁੰਦਾ ਆਪਣਾ, ਕਿਉਂ ਕਰਾਂ, ਮੇਰੇ ਕੋਲ ਹੋਰ, ਮੇਰੇ ਕੋਲ ਤਾਂ ਭਰੀਆਂ ਪਈਆਂ ਕਾਪੀਆਂ, ਮੈਨੂੰ ਤਾਂ ਵਕਤ ਨਹੀਂ ਮਿਲਦਾ, ਮੈਂ ਹੁਣ 6 ਮਹੀਨੇ ਵਿਹਲਾ ਰਹਿ ਕੇ, ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਕਿਹੜਾ ਕਰਾਂ ਛੱਡਾਂ ਕਿਹੜਾ ਛੱਡਾਂ। ਸੋ ਮੈਨੂੰ ਲੱਗਦੀ ਹੈ ਕਿ ਰੀਕ੍ਰੀਏਟ ਹੋ ਜਾਣੇ ਚਾਹੀਦੇ ਜੇ ਅੱਛੇ ਗਾਣੇ ਆ, ਬਟ ਮੈਨੂੰ ਲੱਗਦਾ ਮੇਰੇ ਕੋਲ ਹੈ ਹੀ ਬਹੁਤ ਆ, ਮੈਨੂੰ ਅਜੇ ਲੋੜ ਹੀ ਨਹੀਂ। ਜੇ ਕਿਸ਼ੋਰ ਕੁਮਾਰ ਸਾਹਿਬ ਦਾ ਗਾਣਾ ਤੁਸੀਂ ਦੁਬਾਰਾ ਬਣਾ ਰਹੇ ਹੋ, ਜਾਂ ਤਾਂ ਤੁਹਾਡੀ ਉਸ ਕਦਰ ਤੁਹਾਡਾ ਵੋਕਲ ਚਾਹੀਦਾ, ਫਿਰ ਤਾਂ ਸੋਹਣਾ ਵੀ ਲੱਗਦਾ। ਜੇ ਤੁਸੀਂ ਐਡੇ ਵਧੀਆ ਗਾਣੇ ਦੀ ਜੱਖਣਾ ਪੱਟ ਦੇਣੀ ਹੈ ਫਿਰ ਨਾ ਗਾਓ, ਹੈ ਨਾ। ਜੇ ਤੁਸੀਂ ਚਾਰ ਟੱਲੀਆਂ ਜਾਂ ਖੜਕਾਉਣੀਆਂ ਟਨ ਟਨ ਕਰਕੇ ਟਕ ਟਕ ਟਕ, ਫਿਰ ਡੋਂਟ ਡੂ ਦੈਟ, ਹੈ ਨਾ। ਫਿਰ ਗਾਣੇ ਨੂੰ ਨਾ, ਜੇ ਤੁਹਾਨੂੰ ਲੱਗਦਾ ਕਿ ਤੁਸੀਂ ਉਹਦੇ ਵਰਗਾ ਗਾ ਸਕਦੇ ਹੋ ਜਾਂ ਨੇੜੇ ਤੇੜੇ ਗਾ, ਫਿਰ ਕਰ ਲਓ। ਡਰ ਲੱਗਣ ਲੱਗਦਾ, ਐਂ ਲੱਗਦਾ ਜਿਵੇਂ ਫੇਸਬੁੱਕ ਦਾ ਬੰਦਾ ਜਦੋਂ ਖੋਲ੍ਹਦਾ ਆਵਾਜ਼ਾਂ ਹੋਣੀ ਉਹਦੇ 'ਚ ਵੀ ਪਰੇ ਅੱਡ ਜਾ। ਫਿਲਮ ਦੀ ਤਿਆਰੀ ਹੈ ਅਜੇ ਤਾਂ, ਇੱਕ ਤਾਂ ਸ਼ੂਟ ਕਰਿਆ, ਹੁਣ ਉਹ ਡਾਇਰੈਕਟਰ ਸਾਹਿਬ ਸਾਡੇ ਪਿੱਛੇ ਬੈਠੇ, ਮੈਨੂੰ ਲੱਗਦੀ ਉਹ ਦੱਸ ਪਾਉਣਗੇ ਤੁਹਾਨੂੰ ਵੀ ਕਦੋਂ ਰਿਲੀਜ਼ ਹੈ। ਅਤੇ ਜੇ ਡਾਇਰੈਕਟਰ ਪ੍ਰੋਡਿਊਸਰ ਸਾਹਿਬ ਦਾ ਪਿਆਰ ਬਣਿਆ ਰਿਹਾ ਤਾਂ ਫਿਰ ਤਾਂ ਛੇਤੀ ਹੋ ਜੂਗੀ, ਰੱਬ ਨਾ ਕਰੇ ਕਿਤੇ ਖੜਕ ਗਈ ਫਿਰ ਲੇਟ ਹੋ ਜੂਗੀ। ਮੈਂ ਕਿਹਾ ਡਾਇਰੈਕਟਰ ਅਤੇ ਪ੍ਰੋਡਿਊਸਰ ਦੀ ਜੇ ਬਣੀ ਰਹੀ ਫਿਰ ਟਾਈਮ ਨਾਲ ਰਿਲੀਜ਼ ਹੋ ਜੂ, ਜੇ ਕਿਤੇ ਫਸ ਗਏ ਦੋ ਸਿੰਘ ਜੱਟਾਂ ਵਾਲੇ ਫਿਰ ਲੇਟ ਹੋ ਜੂਗੀ। ਗਾਣਾ ਹਰ ਤਰ੍ਹਾਂ ਦਾ ਹੋਣਾ ਚਾਹੀਦਾ, ਹਰ ਵੰਨਗੀ ਦਾ ਹੋਣਾ ਚਾਹੀਦਾ, ਸਮਾਜਿਕ ਵੀ ਹੋਣਾ ਚਾਹੀਦਾ, ਰਾਜਸੀ ਪੱਧਰ 'ਤੇ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਮੈਂ ਨਵਾਂ ਮੈਸੇਜ, ਅਗਲਾ 20 ਗਾਲਾਂ ਕੱਢਦਾ, ਅਗਲਾ ਕਹਿੰਦਾ ਤੂੰ ਬਹੁਤ ਧਰਮਾਤਮਾ, ਵਾਏ, ਆਪਣੇ ਆਪ ਨੂੰ ਕਿਉਂ ਛੋਟਾ ਕਰੀਏ, ਸਭ ਜੋ ਹੋ ਰਿਹਾ ਅੱਛਾ ਹੋ ਰਿਹਾ, ਔਰ ਜੋ ਨਹੀਂ ਹੋ ਰਿਹਾ ਉਹ ਵੀ ਅੱਛਾ ਹੋ ਰਿਹਾ। ਮੈਨੂੰ ਕੋਈ ਬਹੁਤ ਗਰੀਬ ਮੁੰਡਾ ਮਿਲਦਾ ਜਿਹੜਾ ਆਪ ਲਿਖਦਾ, ਚਾਹੋ ਮਾੜਾ ਮੋਟਾ ਹੀ ਗਾਉਂਦਾ, ਮੈਂ ਉਹਨੂੰ ਕਹਿ ਦਿੰਦਾ ਕੋਈ ਨਹੀਂ ਮੈਂ ਤੇਰੇ ਲਈ ਹੈਲਪ ਕਰੂੰਗਾ, ਪਰ ਉਹ ਜਿੰਨੀ ਕੁ ਕਪੈਸਿਟੀ ਉਹ ਨਹੀਂ ਕਰ ਸਕਦੇ ਬੱਚੇ।
ਬਹੁਤ ਸਿਆਣੇ ਆ ਉਹਨਾਂ ਨੂੰ ਤਾਂ ਪਹਿਲਾਂ ਲਾਇਆ ਹੋਣਾ ਲਾਈਵ ਲੱਭ ਕੇ ਸਾਨੂੰ ਤਾਂ ਪਤਾ।